फर्स्ट नरेशन सानू फिल्म समझ ही नहीं आई सी, सानू एक्चुअली तीन चार बार नरेशन लेना पिया बिकॉज आ थोड़ा कुछ अलग सेगा। तो जो असी शूट की सानू चीज़ा काफ़ी, क्योंकि साड़ी वर्कशॉप्स लगियाँ, ज़्यादातर इतने वर्कशॉप्स नहीं होंदियाँ, बट इट इज़ वेरी इंपॉर्टेंट टू गैट इन टू द कैरेक्टर। सो मैं तो हमेशा ही इस तरीके के सिनेमा नू सपोर्ट करने लिए खड़ी रही हाँ और हमेशा रहूँगी। लोकेशन वाइज हमेशा शूट होंदा है ना, फिल्म हमेशा इदा नहीं शूट होंदी, 1, 2, 3 जिस सीरीज़ च है ना। तो जदों जुड़ी फिल्म तो जो ट्रेलर जुड़िया तो सानू लगे ओह माय गॉड यार इट इज़ एक्चुअली ब्यूटीफुल एंड इट्स लुकिंग डिफरेंट। हर तरह की थानू किरदार जो थोड़े सामने आते उन्होंने देखते हो, तुम सीखते हो, तुम एक्सपीरियंस लेंदे हो किस तरीके की फिल्म बनी आ, कोई कमी आ तो भी थानू पता चलता है कि हाँ ये चीज़ नू मैं इस तरीके दे नाल। तुसी हरेक प्रोजेक्ट तो कुछ ना कुछ लर्न कर दे हो। सो अगर मैं नेहा आया तो वो किद्दां प्ले होगा, अगर ये किरदार नेहा होएगा तो इत्थे की एक्सप्रेशन होएगा, तो मैं उस तरीके दे नाल फिल्म देखना पसंद करती हूँ। व्यू करो किसी के कहने पर ना जाना, नहीं नहीं ऐसे वैसे परसनली, क्योंकि हरेक जो इंसान होंदा है उसका अपना पॉइंट ऑफ व्यू होंदा है, हरेक बंदा अपने पॉइंट ऑफ व्यू के हिसाब से फिल्म देखता है। तो परसनली जाओ, गो एंड वॉच द फिल्म और सानू सपोर्ट करो। अगर फिल्म दे विच कोई कमी भी थानू लगती है, सानू इंस्टाग्राम के हैंडल से साडे या साडे यूट्यूब चैनल पर तुसीं कॉमेंट कर सकते हो। प्रेस कॉन्फ्रेंस हुई है चंडीगढ़ प्रेस क्लब दे विच, फिल्म पौने नौ दी फिल्म आ रही है, रुझेवें वध गए ने घट गए ने, माइंड हुण रिलैक्स है या बहुत ज़्यादा एक्साइटेड है, एग्जाइटी है, की चल रहा है? देखो एंजाइटी तो नहीं आ, एक्साइटमेंट मैं कहूँगी, थोड़ा जहा बटरफ्लाइज तो हमेशा होंगे ही आ जो थोड़ा कोई भी नवा प्रोजेक्ट रिलीज़ होंदा है, क्योंकि सानू पता है कि असी मतलब अपना जो किरदार असी निभाया एक असी डिफरेंट कॉन्सेप्ट किया है, तो ओबियसली जो तुसी कोई डिफरेंट सिनेमा नू सपोर्ट करते हो तो थोड़े चैलेंजेस तो थानू आते ही आ। बट मैनू लगता है कि एक एक्टर नू भी अपने शैल तो अपने कंफर्ट जोन तो हमेशा निकलना चाहिए अगर तुसी लाइफ च ग्रो करना चाहते हो। रिस्क तो होंदा ही आ बिकॉज यू नैवर नो कि हु इज़ गोइंग टू एक्सेप्ट यू, हु इज़ नॉट, बट आई एम वेरी एक्साइटेड, आई एम वेरी एक्साइटेड एंड आई एम हैप्पी अबाउट इट, बिकॉज इस तरीके के कॉन्सैप्ट के उत्ते मैं साढ़े प्रोड्यूसर्स जो ने जो डायरेक्टर ने, आई एम सो थैंकफुल टू दैम, बलजीत सर, कि उन्होंने मैनू आ ऑपरचुनिटी दिती इस फिल्म के विच कुछ अलग असी मिल के कुछ अलग किया। तो नाले मैं थैंकफुल साढ़े प्रोड्यूसर का करना चाहूँगी थैंक्स, बिकॉज इस तरीके के प्रोजेक्ट के उत्ते एक डिफरेंट सिनेमा के उत्ते अपना इन्ना पैसा हार्ड अर्न मनी होंगी सारे दी पैसा लगाना और इन्ना मतलब एफर्ट पुट इन करना बहुत वड्डी गल आ। सो या इट्स नाइस। ट्रेलर सामने आ गया फिल्म का, ट्रेलर तुसी देखा, सब तो ज़्यादा कह लो ब्रेथ टेकिंग मूवमेंट केड़ा लगा तुहानू ट्रेलर च, जिन्हों देख के तुसी भी शॉक्ड हो गए, हैरान हो गए, अरे वाओ यार मतलब काफ़ी सोहना सीन सी, ये प्रेडिक्टेड नहीं सी, ये हो भी सकता है? एक्चुअली ना मैंने पूरा ट्रेलर देख के ही मतलब आई वॉज सरप्राइज्ड आफ्टर वॉचिंग ट्रेलर, बिकॉज जदों से सानू नरेशन फिल्म का मिलया सी, असी एक बार च नरे सानू फिल्म समझ नहीं आई सी, फर्स्ट नरेशन सानू फिल्म समझ ही नहीं आई सी, सानू एक्चुअली तीन चार बार नरेशन लेना पिया बिकॉज आ थोड़ा कुछ अलग सेगा। तो जो असी शूट की सानू चीज़ा काफ़ी, क्योंकि साड़ी वर्कशॉप्स लगियाँ, ज़्यादातर इतने वर्कशॉप्स नहीं होंदियाँ, बट इट इज़ वेरी इंपॉर्टेंट टू गैट इन टू द कैरेक्टर। वर्कशॉप बहुत बहुत जरूरी आ साढ़े हरेक जगह, भावें हिंदी फिल्म होवे, पंजाबी फिल्म होवे, भावें साउथ की होवे, एक प्रोजेक्ट का प्रोजेक्ट होंदा है। जदों तुसी अपने एक किरदार नू प्ले करना है तो तुसी प्रिपेयर होने चाहिए आ जब तक तुसी सैट ते पहुँचो। सो जदों असी शूट की कहते ना जो तुसी प्रिपेयर्ड होंदे हो फिर एन मूमेंट पर भी कई चीज़ा ओबियसली बदल दी, बिकॉज जो तुसी प्रैक्टिकली उस चीज़ नू प्ले करते हो तो चीज़ा होर खूबसूरत होंगी है, जो एक डायरेक्टर नू होर इंप्रोवाइज तुसी अपने वालों कुछ देंदे हो तो उत्थे सैट ते जाके सानू होर अलग लगी फिल्म, होर मज़ा आया सानू। जदों हुण फिल्म बन गई आ, जदों ट्रेलर आया जुड़ के फिल्म,
ਤੇ ਸਾਨੂੰ ਲੱਗਿਆ ਯਾਰ ਇਹ ਟ੍ਰੇਲਰ ਤੋਂ ਬੜਾ ਹੀ ਖੂਬਸੂਰਤ ਨਿਕਲ ਕੇ ਆ ਰਿਹਾ ਬਿਕੋਜ਼ ਚੀਜ਼ਾਂ ਅਸੀਂ ਕੁਛ ਲੋਕੇਸ਼ਨ ਵਾਈਜ਼ ਹਮੇਸ਼ਾ ਸ਼ੂਟ ਹੁੰਦਾ ਹੈ ਨਾ ਫਿਲਮ ਹਮੇਸ਼ਾ ਇੱਦਾਂ ਨਹੀਂ ਸ਼ੂਟ ਹੁੰਦੀ 1, 2, 3 ਜਿਸ ਸੀਰੀਜ਼ 'ਚ ਹੈ ਨਾ ਅਤੇ ਜਦੋਂ ਜੁੜੀ ਫਿਲਮ ਅਤੇ ਜਦੋਂ ਟ੍ਰੇਲਰ ਜੁੜਿਆ ਤਾਂ ਸਾਨੂੰ ਲੱਗਿਆ ਓ ਮਾਈ ਗੋਡ ਯਾਰ ਇਟ ਇਜ਼ ਐਕਚੁਅਲੀ ਬਿਊਟੀਫੁਲ ਐਂਡ ਇਟਸ ਲੁਕਿੰਗ ਡਿਫਰੈਂਟ ਤੁਹਾਨੂੰ ਮੈਂ ਸੱਚੀ ਦੱਸਾਂਗੀ ਕਿ ਹਾਲੇ ਤੱਕ ਅਸੀਂ ਫਿਲਮ ਦੇਖੀ ਨਹੀਂ ਆ ਸੋ ਜਿੰਨਾ ਕੁ ਸਰਪ੍ਰਾਈਜ਼ ਆਡੀਅੰਸ ਨੂੰ ਵੇਟ ਆ ਨਾ ਜਿੰਨਾ ਕੁ ਓਨਾ ਹੀ ਸਾਨੂੰ ਇਕੁਅਲੀ ਵੇਟ ਆ ਉਹ ਦੇਖਣ ਤੋਂ ਬਾਅਦ ਹੁਣ ਸਾਨੂੰ ਪਤਾ ਲੱਗੇਗਾ ਕਿ ਐਕਚੁਅਲੀ ਕੀ ਨਿਕਲ ਗਿਆ ਬਟ ਹਾਂ ਵੀ ਬਿਲੀਵ ਦੈਟ ਸੋਹਣੀ ਹੀ ਖੂਬਸੂਰਤ ਹੀ ਇੱਕ ਚੀਜ਼ ਨਿਕਲ ਕੇ ਆਏਗੀ ਕਿਉਂਕਿ ਸਾਡੇ ਜੋ ਹੀਰੋ ਦਾ ਕੈਰੈਕਟਰ ਹੈ ਇੱਕ ਬਾਇਪੋਲਰ ਪਰਸਨੈਲਿਟੀ ਆ ਉਹ ਹੈ ਨਾ ਸਪਲਿਟ ਪਰਸਨੈਲਿਟੀ ਕਿ ਉਹ ਕਦੀ ਭੁੱਲ ਜਾਂਦਾ ਆ ਨਾਲ ਹੀ ਪਾਗਲ ਹੋਣਾ ਫਿਰ ਉਹਦੀ ਯਾਦਾਸ਼ਤ ਚਲੇ ਜਾਣਾ ਫਿਰ ਉਹਨੂੰ ਮੈਮਰੀਜ਼ ਤੁਸੀਂ ਦੇਖਿਆ ਹੋਏਗਾ ਇੱਕਦਮ ਤੋਂ ਮਤਲਬ ਸ਼ਿਵਰ ਕਰ ਰਿਹਾ ਉਹਦੀ ਮੈਮਰੀਜ਼ ਆਉਂਦੀਆਂ ਉਹਨੂੰ ਚਿਹਰੇ ਨਜ਼ਰ ਆਉਂਦੇ ਆ ਅਤੇ ਉਹ ਕੁਛ ਅਲੱਗ ਧੀਰਜ ਦਾ ਕੈਰੈਕਟਰ ਸੀ ਐਂਡ ਇਟ ਵਾਜ਼ ਵੈਰੀ ਡਿਫੀਕਲਟ ਇਟ ਇਜ਼ ਨੋਟ ਈਜ਼ੀ ਟੂ ਪਲੇ ਇਟ ਇਜ਼ ਵੈਰੀ ਚੈਲੇਂਜਿੰਗ ਮਤਲਬ ਆਈ ਵੁੱਡ ਲਵ ਟੂ ਪਲੇ ਦੀਸ ਕਾਇੰਡ ਆਫ ਕੈਰੈਕਟਰਸ ਇਫ ਗਿਵਨ ਅ ਚਾਂਸ ਆਈ ਵੁੱਡ ਲਵ ਟੂ ਪਲੇ ਹੁਣ ਮੈਂ ਚਿੜੀਆਂ ਦਾ ਚੰਬਾ ਨੈਕਸਟ ਪ੍ਰੋਜੈਕਟ ਮੇਰਾ ਇਸ ਤੋਂ ਬਾਅਦ ਨੈਕਸਟ ਮੰਥ ਨੂੰ ਰਿਲੀਜ਼ ਹੋ ਰਿਹਾ ਉਹ ਵੀ ਸਾਡਾ ਪੂਰਾ ਐਕਸ਼ਨ ਫਿਲਮ ਹੈ ਕੁੜੀਆਂ ਦਾ ਐਕਸ਼ਨ ਹੈ ਮਤਲਬ ਵੀ ਆਰ ਫੋਰ ਗਰਲਸ ਸੋ ਮੈਂ ਤਾਂ ਹਮੇਸ਼ਾ ਹੀ ਇਸ ਤਰੀਕੇ ਦੇ ਸਿਨੇਮਾ ਨੂੰ ਸਪੋਰਟ ਕਰਨ ਲਈ ਖੜ੍ਹੀ ਰਹੀ ਹਾਂ ਔਰ ਹਮੇਸ਼ਾ ਰਹੂੰਗੀ ਖੜ੍ਹੀ ਚਾਹੇ ਕਿੰਨੇ ਵੀ ਚੈਲੇਂਜਸ ਕਿਉਂ ਨਾ ਆ ਜਾਣ ਪਰਸਨਲੀ ਸਿਨੇਮਾ ਤੁਸੀਂ ਕਿਹਾ ਕਿ ਮੈਨੂੰ ਪਸੰਦ ਹੈ ਜੋ ਚੈਲੇਂਜਸ ਮੇਰੇ ਕਿਰਦਾਰ ਨੂੰ ਮੈਨੂੰ ਆਪਣੇ ਆਪ ਨੂੰ ਦੇਵੇ ਉਹ ਸਿਨੇਮਾ ਮੈਂ ਕਰਨਾ ਪਸੰਦ ਕਰੂੰਗੀ ਤੂੰ ਵੇਖਣਾ ਕਿਵੇਂ ਦਾ ਸਿਨੇਮਾ ਪਸੰਦ ਕਰ ਦਿਓ ਕਿ ਹਰ ਤਰ੍ਹਾਂ ਦੇ ਜੋਨਰਾ ਹੁੰਦੇ ਨੇ ਕਾਮੇਡੀ ਆ ਐਕਸ਼ਨ ਆ ਕੋਈ ਮਿਊਜ਼ੀਕਲ ਤਰੀਕੇ ਦਾ ਸਿਨੇਮਾ ਦੇਖਣਾ ਪਸੰਦ ਕਰਦੀ ਹਾਂ ਔਰ ਐਜ਼ ਐਨ ਐਕਟਰ ਤੁਹਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਦਾ ਇੱਦਾਂ ਨਹੀਂ ਆ ਕਿ ਮੈਂ ਕਾਮੇਡੀ ਦੇਖਣਾ ਪਸੰਦ ਨਹੀਂ ਕਰਦੀ ਇਟ ਡਿਪੈਂਡਸ ਕਿ ਮਤਲਬ ਕਿਉਂਕਿ ਮੈਨੂੰ ਲੱਗਦਾ ਹਰ ਮੂਡ ਦੀ ਗੱਲ ਨਹੀਂ ਹੁੰਦੀ ਮੈਨੂੰ ਲੱਗਦਾ ਹਰ ਤਰੀਕੇ ਦਾ ਸਿਨੇਮਾ ਸਾਨੂੰ ਦੇਖਣਾ ਚਾਹੀਦਾ ਆ ਉਹਦੇ ਨਾਲ ਤੁਹਾਨੂੰ ਹਰ ਤਰ੍ਹਾਂ ਦੀ ਤੁਹਾਨੂੰ ਕਿਰਦਾਰ ਜਦੋਂ ਤੁਹਾਡੇ ਸਾਹਮਣੇ ਆਉਂਦੇ ਆ ਤੁਸੀਂ ਉਹਨਾਂ ਨੂੰ ਦੇਖਦੇ ਹੋ ਤੁਸੀਂ ਸਿੱਖਦੇ ਹੋ ਤੁਸੀਂ ਐਕਸਪੀਰੀਅੰਸ ਲੈਂਦੇ ਹੋ ਕਿਸ ਤਰੀਕੇ ਦੀ ਫਿਲਮ ਬਣੀ ਆ ਕੋਈ ਕਮੀ ਆ ਤਾਂ ਉਹ ਵੀ ਤੁਹਾਨੂੰ ਪਤਾ ਚੱਲਦਾ ਹੈ ਕਿ ਹਾਂ ਇਹ ਚੀਜ਼ ਨੂੰ ਮੈਂ ਇਸ ਤਰੀਕੇ ਦੇ ਨਾਲ ਤੁਸੀਂ ਹਰੇਕ ਪ੍ਰੋਜੈਕਟ ਤੋਂ ਕੁਛ ਨਾ ਕੁਛ ਲਰਨ ਕਰਦੇ ਹੋ ਜਦੋਂ ਤੁਸੀਂ ਦੇਖਦੇ ਹੋ ਜਦੋਂ ਪ੍ਰੈਕਟੀਕਲੀ ਜਦੋਂ ਤੁਸੀਂ ਕਰਦੇ ਹੋ ਓਬਵੀਅਸਲੀ ਤੁਸੀਂ ਤਾਂ ਯਾਦ ਤੁਹਾਨੂੰ ਲਰਨਿੰਗ ਐਕਸਪੀਰੀਅੰਸ ਤੁਹਾਡਾ ਹੁੰਦਾ ਹੀ ਹੁੰਦਾ ਪ੍ਰੈਕਟੀਕਲੀ ਬਟ ਤੁਸੀਂ ਫਿਲਮ ਦੇਖਦੇ ਹੋ ਕਿਉਂਕਿ ਮੈਨੂੰ ਲੱਗਦਾ ਆਡੀਅੰਸ ਦਾ ਅਲੱਗ ਤਰੀਕਾ ਹੁੰਦਾ ਫਿਲਮ ਦੇਖਣ ਦਾ ਐਜ਼ ਐਨ ਐਕਟਰ ਜਦੋਂ ਅਸੀਂ ਕੋਈ ਪ੍ਰੋਜੈਕਟ ਦੇਖਦੇ ਹਾਂ ਜਾਂ ਫਿਲਮ ਦੇਖਦੇ ਹਾਂ ਬਾਰੀਕੀਆਂ ਦੇਖਦੇ ਹਾਂ ਇੱਕ ਕਿਰਦਾਰ ਦੀ ਹੈ ਨਾ ਇੱਥੇ ਇਹਨੇ ਆਹ ਲੁੱਕ ਦਿੱਤੀ ਆ ਇੰਨੀ ਇਹਦੇ ਫੇਸ 'ਤੇ ਇੰਟੈਂਸਿਟੀ ਸੀਗੀ ਅਗਰ ਮੈਂ ਇਸ ਕਿਰਦਾਰ 'ਚ ਹੋਵਾਂਗੀ ਇਸ ਨੂੰ ਮੈਂ ਕਿਸ ਤਰੀਕੇ ਦੇ ਨਾਲ ਪਲੇ ਕਰਾਂਗੀ ਸੋ ਅਗਰ ਮੈਂ ਨੇਹਾ ਆ ਤਾਂ ਉਹ ਕਿੱਦਾਂ ਪਲੇ ਹੋਊਗਾ ਅਗਰ ਇਹ ਕਿਰਦਾਰ ਨੇਹਾ ਹੋਏਗਾ ਤਾਂ ਇੱਥੇ ਕੀ ਐਕਸਪ੍ਰੈਸ਼ਨ ਹੋਏਗਾ ਤਾਂ ਮੈਂ ਉਸ ਤਰੀਕੇ ਦੇ ਨਾਲ ਫਿਲਮ ਦੇਖਣਾ ਪਸੰਦ ਕਰਦੀ ਹਾਂ ਅੱਛਾ ਜਦੋਂ ਆਪਣੀ ਫਿਲਮ ਦੇਖਦੇ ਹੋ ਆਪਣਾ ਕਿਰਦਾਰ ਦੇਖਦੇ ਹੋ ਤਾਂ ਨੋਟ ਕਰਦੇ ਹੋ ਕਿ ਨੇਹਾ ਇੱਥੇ ਹੋਰ ਜ਼ਿਆਦਾ ਕਰਦੇ ਜਾਂ ਇਹ ਬਹੁਤ ਵਧੀਆ ਹੋਗਾ ਇਹ ਤਾਂ ਉਮੀਦ ਹੀ ਨਹੀਂ ਸੀ ਇਹ ਬਹੁਤ ਸੋਹਣਾ ਚਲਾ ਗਿਆ ਹਾਂ ਹਾਂ ਕਈ ਵਾਰ ਹੁੰਦਾ ਕਈ ਵਾਰ ਤੁਸੀਂ ਦੇਖੋ ਐਕਟਰਸ ਆਰ ਨੈਵਰ ਸੈਟਿਸਫਾਈਡ ਮਤਲਬ ਤੁਸੀਂ ਸੋਚਦੇ ਹੋ ਮੈਂ ਹੋਰ ਅੱਛਾ ਕਰ ਸਕਦਾ ਹੋਰ ਅੱਛਾ ਕਰ ਸਕਦਾ ਮੇ ਵੀ ਕਈ ਵਾਰ ਕੀ ਹੁੰਦਾ ਹੈ ਡਾਇਰੈਕਟਰ ਓਕੇ ਬੋਲ ਦਿੰਦਾ ਬਟ ਮੈਨੂੰ ਕਦੀ ਕਦੀ ਜਦੋਂ ਸੈਟਿਸਫੈਕਸ਼ਨ ਨਹੀਂ ਹੁੰਦੀ ਤਾਂ ਮੈਂ ਹਮੇਸ਼ਾ ਉਸ ਸੀਨ ਨੂੰ ਨਾ ਦੁਬਾਰਾ ਕਹਿੰਦੀ ਹਾਂ ਕਿ ਸਰ ਤੁਹਾਨੂੰ ਵਧੀਆ ਲੱਗਿਆ ਭਾਵੇਂ ਤੁਸੀਂ ਇਹਨੂੰ ਓਕੇ ਕਰਿਓ ਬਟ ਆਈ ਵਾਂਟ ਟੂ ਗਿਵ ਵਨ ਮੋਰ ਹੈ ਨਾ ਕਿਉਂਕਿ ਜਦੋਂ ਐਡਿਟ 'ਤੇ ਬੈਠਦੇ ਹਾਂ ਨਾ ਜਦੋਂ ਜਿੰਨਾ ਜ਼ਿਆਦਾ ਸਾਡੇ ਕੋਲ ਮਾਲ ਹੋਏਗਾ ਨਾ ਉਨੀ ਡਾਟਾ ਜਿੰਨਾ ਜ਼ਿਆਦਾ ਹੁੰਦਾ ਨਾ ਉਨਾ ਸੌਖਾ ਹੋ ਜਾਂਦਾ ਉਹਨਾਂ ਲਈ ਵੀ ਅਤੇ ਹੋਰ ਸਾਨੂੰ ਵੀ ਖੁਦ ਦੀ ਵੀ ਸੈਟਿਸਫੈਕਸ਼ਨ ਹੁੰਦੀ ਹੈ ਐਟਲੀਸਟ ਮੈਂ ਆਪਣੀ ਉਹ ਲਗਾਉਣ ਨਾ ਲਗਾਉਣ ਬਟ ਐਟਲੀਸਟ ਮੈਂ ਆਪਣੀ ਸੈਟਿਸਫੈਕਸ਼ਨ ਲਈ ਉਹ ਟੇਕ ਦੇ ਕੇ ਆਈ ਹਾਂ ਕਿ ਕੀ ਪਤਾ ਉਹ ਜ਼ਿਆਦਾ ਖੂਬਸੂਰਤ ਲੱਗ ਜਾਏ ਤਾਂ ਕੀ ਓਪੀਨ ਕਰੋਗੇ ਤੁਸੀਂ ਆਡੀਅੰਸ ਨੂੰ ਮੈਨੂੰ ਲੱਗਦਾ ਹੈ ਕਿ ਅਗਰ ਆਡੀਅੰਸ ਸਾਨੂੰ ਇਸ ਤਰੀਕੇ ਦੇ ਸਿਨੇਮਾ ਨੂੰ ਸਪੋਰਟ ਕਰੇਗੀ ਤਾਂ ਅਸੀਂ ਵੀ ਅੱਗੇ ਹੋਰ ਡਿਫਰੈਂਟ ਕੰਟੈਂਟ ਬਣਾਉਣ ਦੀ ਹਿੰਮਤ ਕਰਾਂਗੇ ਸਾਡੇ ਪ੍ਰੋਡਿਊਸਰਸ ਹੋਰ ਅਲੱਗ ਸਿਨੇਮਾ ਦੇ ਉੱਤੇ ਪੈਸੇ ਲਗਾਉਣ ਦੀ ਹਿੰਮਤ ਕਰਨਗੇ ਸੋ ਇੰਟੈਲੀਜੈਂਟ ਤਾਂ ਆਪ ਹੀ ਹੈ ਆਡੀਅੰਸ ਖੁਦ ਹੀ ਬਹੁਤ ਇੰਟੈਲੀਜੈਂਟ ਹੈ ਬਿਕੋਜ਼ ਓਬਵੀਅਸਲੀ ਜਦ ਤੋਂ ਆ ਲੋਕਡਾਊਨ ਲੱਗਿਆ ਹੈ ਲੋਕਾਂ ਨੇ ਇੰਨਾ OTT ਦੇਖਿਆ ਹੈ ਹਰੇਕ ਤਰੀਕੇ ਦਾ ਕੋਨਸੈਪਟ ਉਹਨਾਂ ਨੇ ਦੇਖਿਆ ਹੈ ਅਤੇ ਇਹ ਵੀ ਸਮਝ ਲਓ ਸਿਰਫ ਕਹਿਣ ਲਈ ਡਿਫਰੈਂਟ ਨਹੀਂ ਆ ਕੁਛ ਅਲੱਗ ਅਸੀਂ ਲੈ ਕੇ ਆ ਰਹੇ ਹਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਐਂਡ ਵੀ ਆਰ ਵੈਰੀ ਹੈਪੀ ਐਂਡ ਐਕਸਾਈਟਿਡ ਅਤੇ ਮੈਨੂੰ ਲੱਗਦਾ ਤੁਹਾਨੂੰ ਜ਼ਰੂਰ ਇੱਕ ਵਾਰ ਜਾਣਾ ਚਾਹੀਦਾ ਫਿਲਮ ਦੇਖਣ ਅਤੇ ਰਿਵਿਊ ਕਰੋ ਕਿਸੇ ਦੇ ਕਹਿਣ 'ਤੇ ਨਾ ਜਾਣਾ ਨਹੀਂ ਨਹੀਂ ਐਸੇ ਵੈਸੇ ਪਰਸਨਲੀ ਕਿਉਂਕਿ ਹਰੇਕ ਜੋ ਇਨਸਾਨ ਹੁੰਦਾ ਉਹਦਾ ਆਪਣਾ ਪੁਆਇੰਟ ਆਫ ਵਿਊ ਹੁੰਦਾ ਹਰੇਕ ਬੰਦਾ ਆਪਣੇ ਪੁਆਇੰਟ ਆਫ ਵਿਊ ਦੇ ਹਿਸਾਬ ਨਾਲ ਫਿਲਮ ਦੇਖਦਾ ਅਤੇ ਪਰਸਨਲੀ ਜਾਓ ਗੋ ਐਂਡ ਵਾਚ ਦਾ ਫਿਲਮ
और सानू सपोर्ट करो। अगर फिल्म दे विच कोई कमी भी थानू लगती है सानू इंस्टाग्राम ते हैंडल ते साडे या साडे यूट्यूब चैनल ते तुसी कमेंट कर सकते हो खुल के, ताकि वो चीज़ की भी असी भरपाई नेक्स्ट प्रोजेक्ट कर सकिए। थैंक यू सो मच। थैंक यू।